श्री अकाल पीवी बत्ती नवा शहर देख रहे हो दोस्तों। अज जिहड़ी खबर तुहानू सुनाउण वाले हाँ वह खबर सुन के तुसी हैरान हो जाओगे, क्योंकि तुसी ये पहली बार सुन रहे होवोगे कि दीवे जिहड़े आ वह हुण पाणी नाल भी चलदे आ। दिवाली का त्यौहार है, तुसी तेल नाल दीवे बलदे तां देखे होणगे, पर यह पहली बार है कि तुसी पाणी नाल दीवे बलदे देखोगे। दिवाली दीव्यां ते रोशनी का त्यौहार है। इस दिहाड़े नूं लैके हर घर हर दुकान हर दफ्तर नूं सजाया जांदा है ते दीव्यां नाल रात नूं रोशनी की जाती है। पर इस आधुनिकता के समय च बहुत कुछ बदल रहा है। मिट्टी के दीव्यां च तेल पा रोशनी करन दी थां बाजार विच वक्खरी तरह के दीवे आए हैं जो पानी नाल बलदे हन अते लंबे समय तक रोशनी करदे हन। अते खास यह है कि यह दीवे नाल अग लगन का कोई खतरा भी नहीं है। इन्हें दिनी दिवाली नूं लैके बाजार च वख-वख तरह का सजावट का समान आ रहा है। कदे समां सी कि चाइना का समान भारत के समान उत्ते हावी सी, लेकिन हुण भारत का बनया होया एक आधुनिकता ਅਤੇ ਸਸਤਾ ਸਮਾਨ ਬਾਜ਼ਾਰ 'ਚ ਖਿੱਚ ਦਾ ਕੇਂਦਰ ਬਣਿਆ ਹੋਇਆ ਅਤੇ ਉਸ 'ਚ ਮੁੱਖ ਤੌਰ 'ਤੇ ਰੋਸ਼ਨੀ ਕਰਨ ਵਾਲਾ ਐਸਾ ਦੀਵਾ ਖਿੱਚ ਦਾ ਕੇਂਦਰ ਬਣਿਆ ਹੋਇਆ ਜੋ ਪਾਣੀ ਨਾਲ ਬਲਦਾ ਹੈ ਅਤੇ ਲੰਮੇ ਸਮੇਂ ਤੱਕ ਰੋਸ਼ਨੀ ਕਰਦਾ। ਅਤੇ ਦੁਕਾਨਦਾਰ ਨੇ ਦੱਸਿਆ ਕਿ ਜਿੱਥੇ ਪਾਣੀ ਨਾਲ ਚੱਲਣ ਵਾਲੇ ਦੀਵੇ ਹਨ ਉਸ ਦੇ ਨਾਲ ਹੀ ਸਸਤੇ ਅਤੇ ਬਿਜਲੀ ਸਪਲਾਈ ਤੋਂ ਬਿਨਾਂ ਚੱਲਣ ਵਾਲੀਆਂ ਵੱਖ-ਵੱਖ ਸਜਾਵਟ ਵਾਲੀਆਂ ਲਾਈਟ ਬਾਜ਼ਾਰ 'ਚ ਮਿਲ ਰਹੀਆਂ ਹਨ ਜੋ ਇਸ ਵੇਲੇ ਗ੍ਰਾਹਕਾਂ ਦੀ ਮੰਗ ਵੀ ਹਨ ਅਤੇ ਖਿੱਚ ਦਾ ਕੇਂਦਰ ਵੀ ਬਣੀਆਂ ਹੋਈਆਂ ਹਨ। ਸਰ ਇਹ ਨਾ ਇੱਕ ਛੋਟੇ ਜਿਹੇ ਦੀਵਾ ਪਲਾਸਟਿਕ ਦਾ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਓ ਅਤੇ ਇਹ ਸਟਾਰਟ ਹੋ ਜਾਂਦਾ। ਇਹ ਸਰ ਜਿੱਦਾਂ ਪਹਿਲੇ ਅਸੀਂ ਪਿੱਛੇ ਲਾਈਟਸ ਲਵਾਉਂਦੇ ਸੀ, ਦੀਵੇ ਵਾਲੇ ਲਾਈਟਾਂ ਲੈ ਕੇ ਆਉਂਦੇ ਸੀ, ਪਹਿਲੇ ਉਹ ਕਿਰਾਏ 'ਤੇ ਲਿਆਓ ਜੀ, 500 ਰੁਪਏ ਇੱਕ ਲੜੀ ਦਾ ਕਿਰਾਇਆ ਹੁੰਦਾ ਸੀ, 10-10 ਲੜੀਆਂ ਘਰਾਂ ਦੇ ਵਿੱਚ ਲੱਗ ਜਾਂਦੀਆਂ, 5-5 ਹਜ਼ਾਰ ਰੁਪਇਆ ਰੈਂਟ ਪੈਂਦਾ ਉਹਨਾਂ ਦਾ, ਨਵਾਂ ਲਿਆਓ ਤਾਂ 10 ਹਜ਼ਾਰ ਦਾ ਖਰਚਾ ਆ ਜਾਂਦਾ। ਇੱਕ ਛੋਟਾ ਜਿਹਾ ਦੀਵਾ 20 ਰੁਪਏ ਦਾ ਪੀਸ ਹੈ, ਘਰ ਦੇ ਵਿੱਚ 400-500 ਦੇ ਦੀਵੇ ਲਾਏ ਹੋਣ ਤਾਂ ਬਹੁਤ ਸੋਹਣਾ ਜਗ ਜਾਂਦਾ। ਨਾ ਸਰੋਂ ਦਾ ਤੇਲ ਪਾਉਣ ਦੀ ਲੋੜ ਹੈ, ਨਾ ਜੋਤ ਪਾਉਣ ਦੀ ਲੋੜ ਹੈ, ਸਾਰਾ ਖਰਚਾ ਬਚ ਜਾਂਦਾ। ਇਹ ਹਰ ਇੱਕ ਦੀ ਜੇਬ ਦੇ ਵਿੱਚ ਕਾਹੀ ਲੈ ਕੇ ਜਾ ਸਕਦੇ ਹਾਂ। ਕਿੰਨੀ ਕੁ ਮੰਗ ਹੈ ਸਰ? ਇਹਦੀ ਬਹੁਤ ਮੰਗ ਹੈ ਸਾਡੇ ਕੋਲ, ਤਾਂ ਕਸਟਮਰ ਰੋਜ਼ ਦਿਵਾਲੀ ਤੋਂ ਪਹਿਲੇ ਆਉਣਾ ਸ਼ੁਰੂ ਹੋ ਗਏ ਆ ਕਿ ਜੀ ਇਹਦਾ ਫਟਾਫਟ ਸਾਨੂੰ ਜੀ ਪ੍ਰੋਵਾਈਡ ਕਰਾਓ, ਅਤੇ ਅਸੀਂ ਦਿੱਲੀਓ ਇਹ ਮਾਲ ਲੈ ਆਏ ਹਾਂ ਸਾਰਾ ਮਾਲ ਤੇ ਲੈ ਆਏ। ਹਾਂਜੀ ਹਾਂਜੀ ਸਰ। ਕਿੰਨੇ ਕੁ ਦਾ ਪੈਂਦਾ ਪਹਿਲਿਆਂ ਦੇ? ਸਰ ਇਹ ਤੁਹਾਨੂੰ ਜਿਹੜਾ ਪਾਣੀ ਵਾਲਾ ਦੀਵਾ 30 ਰੁਪਏ ਦਾ ਪੀਸ ਪੈਂਦਾ, ਇਹਦੇ ਵਿੱਚ ਕਈ 50 ਵਾਲੇ ਵੀ ਹੈਗੇ, ਕੋਈ 10 ਰੁਪਏ ਵਾਲਾ ਵੀ ਹੈਗਾ, ਮਤਲਬ ਅਲੱਗ ਅਲੱਗ ਰੇਟ ਆ। ਜਿੱਦਾਂ ਦੀਵੇ ਦਾ ਸਾਈਜ਼ ਵਧੀ ਜਾਏਗਾ ਉਦੋਂ ਉਹਦਾ ਰੇਟ ਵਧੀ ਜਾਣਗੇ। ਕੀ ਨਾਮ ਪੈਂਦਾ ਸਰ? ਲਾਲੀ ਨਗਰ ਜੀ। ਦੇਖੋ ਇਹ ਬਹੁਤ ਵਧੀਆ ਚੀਜ਼ ਹੈ, ਟੈਕਨੀਕ ਹੈ ਔਰ ਲੋਕਾਂ ਦੀ ਡਿਮਾਂਡ ਹੈ ਔਰ ਸੇਫ ਹੈ। ਦੇਖੋ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਕਹਾਂਗਾ ਕਿ ਇਹ ਸਾਡੇ ਕੋਲ ਜਿੰਨਾ ਵੀ ਸਮਾਨ ਹੈ ਨਾ, ਸਾਡੇ ਕੋਲ ਜਿੰਨਾ ਸਮਾਨ ਹੈ ਇਹਦੇ 'ਚ ਕੋਈ ਸਮਾਨ ਵੀ ਮੇਡ ਇਨ ਚਾਈਨਾ ਦਾ ਨਹੀਂ ਹੈਗਾ। ਇਹ ਟੋਟਲੀ ਸਮਾਨ ਜਿਹੜਾ ਮੇਕ ਇਨ ਇੰਡੀਆ, ਵੱਡੀ ਗੱਲ ਹੈ। ਪਹਿਲੀ ਗੱਲ ਇਹ ਹੈ ਵੀ ਸਾਡਾ ਫੈਸਟੀਵਲ ਹੈ, ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਦੇਸ਼ ਦੀ ਤਰੱਕੀ ਕਰੀਏ, ਆਪਣੇ ਦੇਸ਼ ਦਾ ਸਮਾਨ ਖਰੀਦੀਏ। ਅਤੇ ਜਿੱਥੋਂ ਤੱਕ ਇਹਦੀ ਗੱਲ ਹੈ ਜਾਂ ਹੋਰ ਸਮਾਨ ਦੀ ਗੱਲ ਹੈ, ਇਹ ਇੱਕ ਫੈਸਟੀਵਲ ਹੈ ਅਤੇ ਮੈਂ ਸਮਝਦਾ ਵੀ ਫੈਸਟੀਵਲ ਜਿਹੜਾ ਹੈਗਾ ਦਿਵਾਲੀ ਹੈ, ਦਿਵਾਲੀ ਦਾ ਬੜਾ ਮਹੱਤਵਪੂਰਨ ਸਾਡੇ ਹਿੰਦੂ ਸਮਾਜ ਦੇ ਵਿੱਚ, ਔਰ ਦਿਵਾਲੀ ਦਾ ਪਰਵ ਐਸਾ ਪਰਵ ਹੈ ਵੀ ਜਿਹੜਾ ਹਰ ਬੰਦਾ ਇਹਨੂੰ ਸੈਲੀਬ੍ਰੇਟ ਕਰਦਾ। ਅਤੇ ਮੈਂ ਕਹਿੰਦਾ ਵਾਂ ਵੀ ਇਹਨੂੰ ਵੱਧ ਤੋਂ ਵੱਧ ਸੈਲੀਬ੍ਰੇਟ ਕਰੋ। ਸਾਡੀ ਦੁਕਾਨ ਕਿਲਾ ਮੰਡੀ ਚੌਂਕ ਦੇ ਵਿੱਚ ਦੁਕਾਨ ਹੈ, ਸਜਨ ਜਨਰਲ ਸਟੋਰ, ਉੱਥੇ ਆਓ, ਤੁਹਾਨੂੰ ਇਹਦੇ ਬਹੁਤ ਵਰਾਇਟੀ ਮਿਲੇਗੀ। ਸਰ ਫਿਰ ਜਗਦੇ ਕਿੱਦਾਂ ਹੈ ਜਿਹੜੇ? ਦੇਖੋ ਇੱਕ ਮੈਂ ਤੁਹਾਨੂੰ ਦਿਖਾਉਂਦਾ ਵਾਂ, ਇਹ ਆਹ ਦੇਖੋ, ਤੁਸੀਂ ਆਪਣਾ ਕੈਮਰਾ ਲਿਆਓ ਲਾਗੇ, ਆਹ ਦੇਖੋ ਇਹਦੇ ਤੁਹਾਨੂੰ ਦੋ ਸਪੋਟ ਨਜ਼ਰ ਆਉਣਗੇ, ਠੀਕ ਹੈ ਜੀ। ਇਹਦੇ ਅੰਦਰ ਇੱਕ ਸੈਲਵ ਹੈ, ਇੱਕ ਛੋਟਾ ਜਿਹਾ ਡੈਡ ਲੱਗਾ ਦਾ, ਜਦੋਂ ਇਹ ਪਾਣੀ ਪਾਉਂਦੇ ਹਾਂ ਇਹ ਆਪਸ ਸ਼ਾਰਟ ਹੋ ਜਾਂਦੇ ਨੇ ਔਰ ਇਹ ਜਿਹੜੀ ਲੀਡ ਹੈ ਇਹ ਜਲ ਪੈਂਦੀ ਹੈ। ਇਹਦੀ ਇਹ ਟੈਕਨੀਕ ਹੈਗੀ ਹੈ ਔਰ ਸੇਫ ਹੈ। ਕਿੰਨਾ ਚਿਰ ਚੱਲਦਾ? ਇਹ ਕਾਫੀ ਟਾਈਮ ਚੱਲਦਾ ਜੀ, ਸਾਈਜ਼ ਆ ਚੱਲਦਾ ਰਹੇਗਾ ਜਦੋਂ ਸੈਲ 'ਚ ਹੈਗਾ।